ਹੈ ਸ਼ੇਰਿਆ ਉਹ ਕਹਿੰਦੇ ਟਾਈਮ ਸਾਡਾ ਆ। ਮੈਂ ਕਿਹਾ ਹੱਸੋ ਖੇਡੋ ਨੱਚੋ ਭੰਗੜੇ ਪਾਓ ਪਤੰਦਰੋ ਕਿ ਨਹੀਂ। ਜਿੱਦਣ ਸਾਡਾ ਟਾਈਮ ਆ ਗਿਆ ਨਾ ਆ ਮੁਜਰਾ ਕਰਵਾਵਾਂਗੇ। ਹਾਏ ਓ ਰੱਬਾ ਗੰਡਾਸੀਆਂ ਦੀ ਗੱਲ ਛੱਡ ਦੇ ਮੁੰਡੇ ਹਿੱਕਾਂ ਤਾਂ ਨਹੀਂ ਸਿੱਧੀਆਂ ਲੰਗਾ ਦਿੰਦੇ ਨੇ। ਔਖੇ ਟਾਈਮ ਜਿਨ੍ਹਾਂ ਨੂੰ ਫੋਨ ਕਰੀ ਦੇ ਯਾਰ ਮੇਰੇ ਬਿੱਲੋ ਸਰਪੰਚ ਸਜੀ ਦੇ। ਮੇਰੀ ਪਿਆਰ ਵਾਲੇ ਚੱਕਰਾਂ ਤੂੰ ਤੇ ਜ਼ਿੰਦਗੀ ਐਵੇਂ ਕਾਸ਼ ਨਹੀਂ। ਹੈ ਸ਼ੇਰਿਆ ਉਹ ਕਹਿੰਦੇ ਟਾਈਮ ਸਾਡਾ ਆ। ਮੈਂ ਕਿਹਾ ਹੱਸੋ ਖੇਡੋ ਨੱਚੋ ਭੰਗੜੇ ਪਾਓ ਪਤੰਦਰੋ ਕਿ ਨਹੀਂ। ਜਿੱਦਣ ਸਾਡਾ ਟਾਈਮ ਆ ਗਿਆ ਨਾ